हाँ मम्मी सत श्री अच्छा कल तुम घर ही हो ऐ करियो फिर बग्गू नू भी घरे रखियो मैं ते जस्सा सवेरे ही आ रही हाँ तुहाडे घर ठीक है नहीं नहीं गल तां मैं तुहानू आ के ही दसांगी सारी बस बग्गू नू घरे रखियो चल ठीक आ सत श्री अकाल ठीक है कल चलते हैं फिर ठीक है हो गया भाई तैयार मैं तो तैयार है बेटा कर दे जसे में किवें लग रही है देखी मर जा तू तो भाई ऐ ला दिया सनाज गिल वाली चलिए ठीक है बस उम्मीद ही लगती जिम्मे रोज लगती है आजा भाई चलो चलिए मैं गड्डी ना करा जहाज करा लीए जो बस सीधी जाती है पटेले जनानी का किराया फ्री है आधार कार्ड वाले ठीक है मैनू करा दे हेलो दोस्तों आज मैं थोड़े लिए लेके आया जीटी फैंटेसी गेम जिस भी तुसी गेम्स खेल के बहुत सारा पैसा कमा सकते हो वो भी बड़े ही आसान तरीके नाल सब तो पहला तुसी ऐप नू डाउनलोड कर लो लिंक नीचे डिस्क्रिप्शन विच दिता हुआ है हुण तुसी होम पेज नू खोलो उत्थे तुहानू स्पोर्ट्स विच जीटी फैंटेसी गेम नजर आऊ हुण तुसी जीटी फैंटेसी ते क्लिक करो ते कुछ इस तरह दा इंटरफेस खुल जाएगा हुण तुसी भी गेम खेलना है तुसी गेम ऐप चूज करके गेम खेल सकते हो जिवें कि क्रिकेट फुटबॉल टैनिस वर्गियां गेमां तुसी इस विच खेल सकते हो एग्जाम्पल दे तौर ते तुसी क्रिकेट ते क्लिक करना है ते बाद विच डिजायर मोड ते क्लिक करना है तो फिर तुसी एक टीम तैयार करनी है जिस विच बैट्समैन बॉलर ऑलराउंडर ते विकेट कीपर प्लेयर्स तुसी चुनने हन तुसी इत्थे बजट दे हिसाब नाल प्लेयर चुन सकते हो तुसी इत्थे वाइस कैप्टन ते कैप्टन भी चुन सकते हो ते तुसी सिर्फ 11 प्लेयर दी ही टीम चुन सकते हो ते तुसी इत्थे ऑटोमैटिकली टीम भी बना सकते हो उस लई तुहानू ऑटो कंप्लीट ते क्लिक करना पवेगा जदों तुहाडी टीम तैयार होगी तां तुसी एंटर टूरनामेंट ते क्लिक करना है ते बाद विच एंटर दिस टीम ते क्लिक करना है हुण तुहाडी टीम टूरनामेंट लई तैयार हो चुकी है तुसी उत्थे मैच दा प्राइज भी देख सकते हो ते डिटेल ते क्लिक करके पूरे टूरनामेंट ते मैच दी डिटेल भी देख सकते हो जेकर तुहाडी चुनी हुई टीम मैच विच वधिया खेलदी है तां तुसी अपने पूल प्राइज दी मनी भी जित सकते हो प्लेग पैनी दा देख तां किवें अग लगी आ बोलन लग्या बाहर अंदर भी नहीं वेखदा आलू वाली ते चलांगे आपां हट जा ठीक आ तू दस सत श्री अकाल जीजू ओए होए किवें हो तुसी मैं ठीक हां आ दस नी आ मुंडा कौन है जिहदे नाल तुरी फिरदी आ ओहो दीदी ए तां मेरी सहेली दा भरा आ मेरे अज ही एमएसटी खत्म होए सी मैं कहा चल मैं दीप ते जीजू नु मिलया वा जाके आ दा बंदिया करया मैं चल अंकल जी कौन है बावली अंकल नहीं है बड़ा भाई है मेरा ये सत श्री अकाल बड़ा जीजा तेरा बड़ा जीजा सत श्री अकाल लड़ाई
ਸਾਲਾ ਮੁੰਡਿਆਂ ਦਾ ਤੈਨੂੰ ਪਤਾ ਨਹੀਂ, ਮੁੰਡਿਆਂ ਕੁੜੀਆਂ ਦਾ ਤਾਂ ਲਾਸ਼ਣ ਵਾਲੀਆਂ ਪਕੌੜੀਆਂ ਵਾਂਗੂ ਪੱਕਾ ਮਾਰ ਦਿੰਦੇ ਨੇ। ਯੇ ਦੀਦੀ ਕੀ ਬੋਲੀ ਜਾਂਦਾ ਜੀਜੂ? ਮਜ਼ਾਕ ਕਰਦਾ, ਮੈਂ ਤਾਂ ਮਜ਼ਾਕ ਕਰਦਾ। ਜਦੋਂ ਖੁਸ਼ੀ ਨੀ ਹੁੰਦੀ ਉਹ ਕਰ ਗਈ, ਬਸ ਉਹ ਕਰ ਗਈ, ਬਾਕੀ ਘਰੇ ਸਮਝਾ ਦੂੰ। ਲੈ ਕੇ ਤਾਂ ਆਈ ਨੀ ਕੁਛ, ਉਹ ਕੀ ਪਤਾ ਬੈਗ ਬੂਕ ਚ ਹੋਊਗਾ। ਬੈਗ ਜਾ ਬੈਗ ਜਾ, ਮੇਰਾ ਸਾਲਾ ਖੁਰਪੀ ਵਰਗੇ ਮੂੰਹ ਵਾਲਾ ਮੁਰਦਾ ਬੋਲੂ ਕੱਫਣ ਪੜੂ। ਚੱਲ ਚੱਲ ਮੈਂ ਖੋਰਾ, ਲਿਆ ਮੈਨੂੰ ਦੇ ਦੇ ਭਈਆ। ਚੱਲ ਹਟ, ਤੇਰੀ ਭੁੱਖ ਬਹੁਤ ਲੱਗੀ ਪਈ ਆ। ਚੱਲ ਕੋਈ ਨਾ, ਤੈਨੂੰ ਆਲੂਆਂ ਵਾਲੇ ਪਰੌਂਠੇ ਖਿਲਾਨੀ ਆ। ਹੈ ਅੱਛਾ ਦੱਸੇ, ਆ ਤੇਰੀ ਸੱਕੀ ਸਾਲੀ ਆ ਓਏ। ਹੈ ਇਹ ਸੱਕੀ ਸਾਲੀ ਆ? ਇਹੀ ਆ ਬੱਗੂ? ਆਹੋ ਓਏ ਕੰਜਰ ਦੇ, ਆ ਤਾਂ ਛਿੱਲੇ ਬਦਾਮ ਵਰਗੀ ਆ ਉਹ ਚਿੱਟੀ ਚਿੱਟੀ ਜੀ। ਹਾਏ ਬੱਗੂ, ਲੈ ਵੀ ਭਾਗੂ ਆ, ਖੁੱਲ ਗਏ ਭਾਗ ਤੇਰੇ। ਓਏ ਹੋਏ ਮੁਸਕੇ ਬੜੀ ਵਧੀਆ ਹੁੰਦੀ ਆ। ਬਹੁਤ ਹੋ ਗਿਆ, ਆ ਜੂਸ ਪੀ। ਭਾਈ ਸਾਹਿਬ ਕੀ ਕਰੀ ਜਾਂਦੇ ਆ? ਕਿਤੇ ਫੇਰ ਤਾਂ ਨੀ ਕੁਛ ਹੋ ਗਿਆ? ਬਕੜੇ ਮੈਂ ਪਾਤਾ ਭਾਈ ਪਾਣੀ ਤੇਰਾ, ਨਹਾ ਲੈ ਤੂੰ। ਆ ਤੌਲੀਆ ਵੀ ਰੱਖਤਾ ਜੀ, ਨਾਲੋ ਨਾਲੋ। ਅੱਛਾ ਤਾਂ ਮੇਰਾ ਸਲਿਆ ਆਹ ਗੱਲ ਹੈ,
ਮੇਰੇ ਲਈ ਬੇਗੀ ਕੁੱਟਣ ਫਿਰਦਾ ਹੈ ਆਪਦੇ ਗੋਲੇ ਨਾਲ। ਯੇ ਕੋਈ ਨਾ ਪੁੱਤਰਾ ਨਹਾਉਗੀ ਤਾਂ ਮੇਰੇ ਲਈ ਪਾਣੀ ਨਾਲ ਹੀ। ਨਾ ਤਾਂ ਤੇਰੇ ਵਾਲੀ ਪਾਣੀ ਨਾਲ ਲਊਗੀ, ਪਿੰਡਾਂ ਤੇ ਮੇਰੇ ਵਾਲੀ ਤੌਲੀ ਨਾਲ ਹੀ ਪੂੰਜੂ। ਥੈਂਕ ਯੂ। ਓ ਯਾ ਥੈਂਕੂ। ਪਾਤੀ ਰੋਟੀ? ਹਾਂ ਆ ਗਈ ਤੂੰ? ਆ ਕੇ ਕਮਲੀ ਜੀ ਸੈਲਫ ਤੇ ਬੈਠੀ ਆ, ਥੱਲੇ ਆ, ਬੈਠਣ ਲਈ ਥੋੜੀ ਆ। ਦੀਦੀ ਸੱਚ ਮੇਰੀ ਗੱਲ ਸੁਣੋ। ਹਾਂ ਮੰਮੀ ਦਾ ਮੈਨੂੰ ਫੋਨ ਆਇਆ ਸੀ। ਅੱਛਾ ਮੰਮੀ ਕਹਿੰਦੇ ਤੇਰੀ ਦੀਦੀ ਨੇ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਹਾਂ ਗੱਲ ਤਾਂ ਕਰਨੀ ਸੀ। ਕੀ ਗੱਲ ਕਰਨੀ ਸੀ? ਪਰ ਤੂੰ ਮੇਰੀ ਮੰਨਣੀ ਨਹੀਂ। ਮੈਂ ਕਿਉਂ ਨਹੀਂ ਮੰਨੂੰਗੀ ਦੀਦੀ? ਅੱਛਾ ਤੂੰ ਐਂ ਦੱਸ ਤੇਰੇ ਜੀਜੇ ਦਾ ਵੱਡਾ ਭਰਾ ਕਿਵੇਂ ਲੱਗਦਾ ਤੈਨੂੰ? ਵਧੀਆ ਲੱਗਦਾ, ਅੱਜ ਵਿਚਾਰੇ ਨੇ ਸਵੇਰੇ ਮੈਨੂੰ ਪਾਣੀ ਪਾ ਕੇ ਦਿੱਤਾ ਨਹਾਉਣ ਲਈ। ਅੱਛਾ ਮੇਰਾ ਮਤਲਬ ਤੈਨੂੰ ਸੋਹਣਾ ਲੱਗਦਾ? ਸੋਹਣਾ ਲੱਗਦਾ, ਸੋਹਣੇ ਤੋਂ ਕੀ ਮਤਲਬ? ਤੁਸੀਂ ਕਹਿਣਾ ਕੀ ਚਾਹੁੰਦੇ ਦੀਦੀ? ਬੱਗੋ ਗੁੱਸਾ ਨਾ ਕਰੀ, ਜੇ ਅਸੀਂ ਤੇਰਾ ਰਿਸ਼ਤਾ ਕਰ ਦਈਏ ਉਹਦੇ ਨਾਲ? ਤੁਸੀਂ ਪਾਗਲ ਹੋ ਗਏ ਦੀਦੀ, ਉਹਦੀ ਤੇ ਮੇਰੀ ਉਮਰ 'ਚ ਫਰਕ ਦੇਖਿਆ? ਉਹ ਤਾਂ ਮੈਨੂੰ ਪਹਿਲੇ ਦਿਨ ਹੀ ਅੰਕਲ ਜਿਹਾ ਲੱਗਿਆ ਸੀ, ਮੈਂ ਉਹਦੀ ਜਵਾਕੜੀ ਲੱਗਦੀ ਹਾਂ ਅਤੇ ਤੁਸੀਂ ਮੇਰਾ ਉਹਦੇ ਨਾਲ ਰਿਸ਼ਤਾ ਕਰਨ ਨੂੰ ਫਿਰਦੇ ਹੋ? ਬੱਗੋ ਗੱਲ ਸੁਣ, ਚੰਗੀ ਜ਼ਮੀਨ ਜਾਇਦਾਦ ਹੈ, ਬਹੁਤ ਚੱਲਦੀ ਹੈ ਉਹਦੀ, ਪੂਰੀ ਘਰ ਦਾ ਮਾਲਕ ਹੈ। ਮੈਨੂੰ ਉਹਦੀ ਜ਼ਮੀਨ ਨਹੀਂ ਚਾਹੀਦੀ। ਗੱਲ ਤਾਂ ਸੁਣ, ਮੈਂ ਪਹਿਲਾਂ ਹੀ ਕਿਹਾ ਸੀ ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਪਰ ਮੰਨਦੇ ਕਿੱਥੇ ਆ। ਚੱਲ ਮੈਂ ਹੀ ਦੇ ਆਉਂਦੀ ਹਾਂ ਰੋਟੀ। ਜੱਸੇ ਆ ਇੱਕ ਮਿੰਟ ਗੱਲ ਸੁਣਿਓ। ਜੱਸੇ ਮੈਂ ਬੱਗੋ ਨਾਲ ਰਿਸ਼ਤੇ ਦੀ ਗੱਲ ਕੀਤੀ ਸੀ। ਨਹੀਂ ਬੱਗੋ ਨੇ ਨਹੀਂ ਮੰਨਣਾ, ਕਹਿੰਦੀ ਮੇਰੀ ਅਤੇ ਬਾਈ ਦੀ ਉਮਰ 'ਚ ਤਾਂ ਜ਼ਮੀਨ ਅਸਮਾਨ ਦਾ ਫਰਕ ਆ, ਕਹਿੰਦੀ ਉਹ ਤਾਂ ਪਹਿਲਾਂ ਹੀ ਅੰਕਲ 'ਚ ਲੱਗਦਾ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਬੀਬੀ ਨੇ ਮੰਨਣਾ ਨਾ ਬੱਗੋ ਨੇ ਮੰਨਣਾ। ਤੁਹਾਨੂੰ ਸਮਝਾ ਕੇ ਚੰਗੀ ਤਰ੍ਹਾਂ ਪੁੱਛਣਾ ਸੀ ਵੀ ਵਧੀਆ ਘਰ ਬਾਰ ਆ, ਤੂੰ ਕਿਹਾ ਸੀ ਨਾ? ਮੈਂ ਸਭ ਕੁਛ ਕਹਿ ਕੇ ਦੇਖ ਲਿਆ। ਔਖਾ ਕੰਮ ਹੈ ਨਾ, ਜੇ ਬੱਗੋ ਨਾ ਮੰਨੀ ਯਾਰ ਤੈਨੂੰ ਵੀ ਪਤਾ ਹੈ ਤੇਰੀ ਜਾਨ ਤੋਂ ਹੱਥ ਧੋ ਬੈਠਾਂਗੇ। ਫਿਰ ਹੁਣ ਦੱਸ ਆਪਾਂ ਕੀ ਕਰਾਂਗੇ, ਉਹਨੇ ਨਹੀਂ ਮੰਨਣਾ ਮੈਨੂੰ ਪਤਾ ਹੈਗਾ। ਚੱਲ ਕੋਈ ਨਾ ਤੂੰ ਟੈਨਸ਼ਨ ਨਾ ਲੈ, ਮੈਂ ਪਿਆਰ ਨਾਲ ਸਮਝਾ ਕੇ ਪੁੱਛੂੰਗਾ। ਚੱਲ ਤੂੰ ਲੈ ਰੋਟੀ ਆਜੀ। ਓਏ ਜੱਸੇ ਤੁਰੇ ਆ। ਹਾਂ ਬਾਈ। ਦੋ ਦਿਨ ਹੋ ਗਿਆ ਇਹਨੂੰ ਬੱਗੋ ਨੂੰ, ਕੋਈ ਕਰੀਏ ਗੱਲਬਾਤ ਕਿ ਨਾ ਗਿਆ ਜੀ? ਕਰੀ ਸੀ ਹੁਣ ਪ੍ਰੀਤ ਨੇ। ਅੱਛਾ ਫਿਰ ਹੁਣ ਤਾਂ ਜਵਾਬ ਦੇ ਗਈ। ਮੈਂ ਕਿਵੇਂ ਦੇ ਗਈ ਜਵਾਬ? ਪਤਾ ਨਹੀਂ ਕਹਿੰਦੀ ਉਮਰਾਂ ਮਰਜ਼ੀ 'ਚ ਬਾਹਲਾ ਫਰਕ, ਕਹਿੰਦੀ ਮੈਂ ਨਹੀਂ ਕਰਾਉਂਦੀ। ਮੇਰਾ ਸਾਲਾ ਸਾਰਾ ਕੁਝ ਤੇਰੇ ਕਰਕੇ ਹੋਇਆ। ਮੈਂ ਕੀ ਕਿਹਾ ਹੈਗਾ? ਅੱਜ ਤਾਂ ਤੜਕੀ ਤੌਲੀ ਫੜਾਉਂਦੀ ਨਹਾਉਣ ਵਾਸਤੇ, ਅਗਲੀ ਮੈਨੂੰ ਥੰਕੂ ਬੋਲ ਕੇ ਗਈ ਤੀ। ਉਹ ਤਾਂ ਤੇਰਾ ਧੰਨਵਾਦ ਕਰਕੇ ਗਈ ਤੀ, ਨਾਲੇ ਮੈਂ ਤੌਲੀਏ ਤਾਂ ਫੜਾਉਂਦਾ ਤੀ, ਮਹਾਂ ਬੜਿਆ ਕੇ ਜੀ, ਮਹਾਂ ਮੈਂ ਪੁੱਛ ਲੂੰਗਾ ਅੱਜ। ਚੱਲ ਉਹ ਪ੍ਰੀਤ ਨਹੀਂ ਪੁੱਛ ਲਿਆ, ਜਵਾਬ ਦੇ ਗਈ। ਚੱਲ ਕੋਈ ਨਾ ਬਾਈ ਤੂੰ ਟੈਨਸ਼ਨ ਨਾ ਲੈ, ਮੈਂ ਇੱਕ ਵਾਰ ਹੋਰ ਉਹਨੂੰ ਪਿਆਰ ਦੇ ਨਾਲ ਪੁੱਛੂੰਗਾ। ਐ ਨਹੀਂ ਮੇਰੀ ਨਹੀਂ ਮੋੜ ਦੇਗੀ, ਮੈਨੂੰ ਪਤਾ ਹੋ। ਕੋਈ ਨਾ ਤੂੰ ਨਾ ਟੈਨਸ਼ਨ ਲੈ, ਖਾ ਰੋਟੀ ਰਾਟੀ। ਟੈਨਸ਼ਨ ਮੈਨੂੰ ਨਹੀਂ ਪੁੱਤ, ਟੈਨਸ਼ਨ ਆ ਸੋਨੂੰ ਪੈਣਗੀਆਂ। ਹੁਣ ਖੜ ਜਾਓ 5 ਕੁ ਮਿੰਟ, ਬੁਲਾਉਣਾ ਧਰਮਰਾਜ ਨੂੰ।
ਲੈ ਕਰਦੇ ਆ ਹਾਜ਼ਰ ਧਰਮਰਾਜ ਨੂੰ। ਸਾਰਾ ਮੇਰੇ ਚ ਆ ਗਿਆ ਤੂੰ ਅੱਛਾ ਭਾਈ ਚ ਧਰਮਰਾਜ ਆ ਗਿਆ ਫਿਰ ਬਾਈ ਠੀਕ ਆ ਬਾਈ ਅੱਜ ਫਿਰ ਕਿਵੇਂ ਆ ਗਿਆ ਧਰਮਰਾਜ ਤੇਰੇ ਚ ਹੈ ਬਾਈ ਉਹ ਤਾਂ ਪੰਮੇ ਨੂੰ ਲੈਣ ਆਇਆ ਸੀ ਉਹ ਕਹਿੰਦਾ ਗੇਟ 'ਚ ਝੋਟਾ ਖੜਾ ਕੇ ਕਹਿੰਦਾ ਦੋ ਮਿੰਟ ਤੇਰਾ ਵੀ ਪਤਾ ਲੈ ਲਾ ਕਹਿੰਦਾ ਤੇਰਾ ਕੰਮ ਕਰਿਆ ਕਿ ਰਹੇ ਨਹੀਂ ਕੋਈ ਮੈਂ ਕਿਹਾ ਬਾਈ ਕਰਦੇ ਫਿਰਦੇ ਨੇ ਮੈਂ ਕਿਹਾ ਟਾਈਮ ਲੱਗ ਜਾਂਦਾ ਕਹਿੰਦਾ ਤੇਰੇ ਕੋਲ ਦੋ ਏ ਦਿਨ ਨੇ ਨਹੀਂ ਤਾਂ ਘਰ ਦੀ ਤਿਆਰੀ ਕਰੋ ਤੇਰੀ ਭਾਬੀ ਨੂੰ ਕਹਿੰਦਾ ਉੱਪਰ ਲਿਆਉਣ ਦੀ ਤਿਆਰੀ ਕਰੋ ਲੈ ਕੇ ਜਾਂਦਾ ਉੱਪਰ ਮੈਂ ਕਿਹਾ ਤੂੰ ਵਿਆਹ ਦੀ ਤਿਆਰੀ ਕਰ ਕੁਛ ਨੀ ਮਿਰਗੀ ਦਾ ਦੌਰਾ ਪੈ ਗਿਆ ਤੂੰ ਅੰਦਰ ਜਾ ਅੰਦਰ ਵਗ ਜਾ ਤੂੰ ਹਲੇ ਪੁੱਛਦੀ ਹੈ ਕੀ ਹੋ ਗਿਆ ਤੇਰੀ ਤਾਂ ਸਿਆਪਾ ਪੈ ਉਹਦੇ ਵੀ ਤੂੰ ਕਰਦੇ ਹਾਂ ਦੱਸ ਨਾ ਬਾਈ ਤੂੰ ਉੱਪਰ ਕੋਈ ਗਾਲ ਗੂਲ ਤਾਂ ਨਹੀਂ ਕੱਢ ਕੇ ਆਇਆ ਧਰਮਰਾਜ ਨੂੰ ਤੀਏ ਦਿਨ ਮੂੰਹ ਚੱਕ ਕੇ ਆ ਜਾਂਦਾ ਉਰੇ ਉਹ ਕਾਹਨੂੰ ਅੱਜ ਤਾਂ ਦੋ ਫਿਰਦੇ ਸੀ ਨਾਲ ਉਹ ਪੈਂਦਰ ਚੰਦਰਕਾਂਤ ਜਿਹੜਾ ਕਰੂਰ ਸਿੰਘ ਜਿਹਾ ਹੁੰਦਾ ਉਹ ਵੀ ਫਿਰਦਾ ਜੱਕੂ ਜੱਕੂ ਕਰਦਾ ਨਾਲ ਕਹਿੰਦਾ ਮੈਨੂੰ ਦੇ ਦੋ ਮਿੰਟ ਮੌਕਾ ਧਰਮਰਾਜ ਨੂੰ ਕਹਿੰਦਾ ਚਾਰ ਮਾਰਦਾ ਕਹਿੰਦੇ ਚਿਮਟੇ ਦੇ ਨਾਲ ਲੈ ਜਾਣਾ ਹਾਂ ਤੂੰ ਟੈਨਸ਼ਨ ਨਾ ਲੈ ਮੈਂ ਪੰਡਿਤ ਕੋਲ ਜਾ ਕੇ ਆਊਂਗਾ ਅੱਜ ਪੰਡਿਤ ਲਵੇ ਜਾ ਕੇ ਆਉਣਾ ਹਰੀਓਮ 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 ਘੰਟਾ ਹੋ ਗਿਆ ਤੈਨੂੰ ਡੀ ਕਿਤੇ ਬੰਮਣਾ ਉਹ ਯਾਰ ਤੂੰ ਕਿਉਂ ਸੋਚ ਕਰਦਾ ਤੇਰਾ ਕੰਮ ਹੋ ਗਿਆ ਸਮਝ ਮੇਰੀ ਗੱਲ ਸੁਣ ਲੈ ਜੱਸੇ ਦੀ ਸਾਲੀ ਮੈਨੂੰ ਜਮਾਂ ਪਸੰਦ ਹੈ ਫਿਲਮੀ ਐਕਟਰਾਂ ਵਰਗੀ ਹੈ ਸਮਝ ਗਿਆ ਮੇਰੀ ਗੱਲ ਇਹਦੇ ਨਾਲ ਮੇਰਾ ਵਿਆਹ ਹੋਣਾ ਜਾਂ ਟਾਂਕਾ ਫਿੱਟ ਕਰਾ ਦੇ ਮੇਰਾ ਇਹਦੇ ਨਾਲ ਤੂੰ ਸੋਚ ਕਿਉਂ ਕਰਦਾ ਯਾਰ ਤੇਰੇ 36 ਦੇ 36 ਗੁਣ ਮਿਲਿਆ ਕੇ ਬਾਹਰ ਨਿਕਲੂ ਨਾਲੇ ਦੂਜੀ ਗੱਲ ਇਹਦੇ ਸਾਰੀਆਂ ਗੱਲਾਂ ਕੰਨ 'ਚ ਸਮਝਾ ਕੇ ਆਈ ਉਹਦੇ ਉਹ ਕੋਈ ਨਾ ਕੋਈ ਸਮਝ ਗਿਆ ਮੇਰੀ ਗੱਲ ਉਹਦੇ ਕੰਨ 'ਚ ਸਮਝਾ ਕੇ ਸਾਰੀਆਂ ਤਰੀਫਾਂ ਕਰਕੇ ਆਈ ਤੂੰ ਟੈਨਸ਼ਨ ਨਾ ਲੈ ਮੈਂ ਗਿਆ ਤੇ ਆਇਆ ਕੜਾ ਦਿਉ 5 ਤੋਲਿਆਂ ਬਸ ਬਸ ਹਰੀਓਮ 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 ਹਰੀ ਇਹ ਇੱਥੇ ਕੀ ਕਰਦੀ ਹੈ ਅਮਨ ਅਮਨ ਪੱਟੇ ਗਏ ਹੋਏ ਹਾਂ ਭਾਈ ਕੰਨਿਆ ਤੂੰ ਕੌਣ ਕੰਨਿਆ ਦਾ ਬੱਚਾ ਪਛਾਣ ਲੈ ਤੈਨੂੰ ਮੈਂ ਤੂੰ ਤਾਂ ਮੈਨੂੰ ਕਹਿੰਦਾ ਸੀ ਤੂੰ ਜੱਟਾਂ ਦਾ ਮੁੰਡਾ ਤੂੰ ਤਾਂ ਬਾਮਣਾ ਦਾ ਨਿਕਲਿਆ ਆਏ ਮੈਂ ਵੱਡੀ ਉਹ ਤੂੰ ਨਹੀਂ ਪੱਟੀ ਵੀ ਪੱਟਿਆ ਤਾਂ ਮੈਂ ਜਾਊਂ ਭੈਣ ਮਣ ਕੇ ਰੌਲਾ ਨਾ ਪਾ ਤੂੰ ਚੁੱਪ ਕਰ ਜਾ ਮੇਰੀ ਮਾਂ ਹੌਲੀ ਬੋਲ ਲੈ ਕਿਉਂ ਮੇਰਾ ਪਿੰਡ ਦੀ ਜਲੂਸ ਕੱਢੀ ਹਾਂ ਦੱਸ ਤੂੰ ਤਾਂ ਮੈਨੂੰ ਕਹਿੰਦਾ ਸੀ ਤੁਹਾਡੇ ਕਰਤਾਰ ਕੰਬਾਈਨ 855 ਟਰੈਕਟਰ ਹੈ ਵੱਡੀ ਕੋਠੀ ਆ ਤੂੰ ਤਾਂ ਮੈਨੂੰ ਝੂਠ ਮਾਰਿਆ ਮੈਨੂੰ ਕਹਿੰਦਾ ਮੈਂ ਜੱਟਾਂ ਦਾ ਮੁੰਡਾ ਨਿਕਲਿਆ ਬਾਹਮਣਾ ਦਾ ਉਹ ਮੁੰਡਾ ਤਾਂ ਮੈਂ ਜੱਟਾਂ ਦਾ ਹੀ ਹਾਂ ਇਹ ਤਾਂ ਮੇਰੀ ਪਾਰਟ ਟਾਈਮ ਜੌਬ ਹੈ ਯਾਰ ਮੈਨੂੰ ਤੈਨੂੰ ਕੀ ਪਤਾ ਤੈਨੂੰ ਫਸਾਉਣ ਵਾਸਤੇ ਕੀ ਝੂਠ ਬੋਲੇ ਨੇ ਮੈਂ ਤੂੰ ਮੈਨੂੰ ਫਸਾਇਆ ਸੀ ਉਹ ਫਸਾਇਆ ਨਹੀਂ ਯਾਰ ਤੈਨੂੰ ਸੈੱਟ ਕਰਿਆ ਸੀ ਤੂੰ ਮੈਨੂੰ ਸੈੱਟ ਕੀਤਾ ਸੀ ਸੈੱਟ ਨਹੀਂ ਕਰਿਆ ਤੈਨੂੰ ਪਿਆਰ ਕਰਿਆ ਸੀ ਪਿਆਰ ਕੀਤਾ ਸੀ ਤੂੰ ਮੈਨੂੰ ਝੂਠ ਕਹਿੰਦਾ ਮਾਰਿਆ ਉਹ ਝੂਠ ਨਹੀਂ ਮਾਰਿਆ ਸਾਰਾ ਕੁਝ ਹੈਗਾ ਇਹ ਤਾਂ ਮੇਰੀ ਪਾਰਟ ਟਾਈਮ ਜੌਬ ਹੈ ਯਾਰ ਫਿਰ ਕਿੱਥੇ ਕੰਬਾਈਨ ਕਿੱਥੇ ਤੇਰੇ ਟਰੈਕਟਰ ਕਿੱਥੇ ਤੇਰੇ ਘਰ ਘਰੇ ਖੜਾ ਸਾਰਾ ਕੁਝ ਚੱਲ ਦਿਖਾ ਕੇ ਲਿਆਵਾਂ ਮੈਨੂੰ ਤਾਂ ਕਹੀ ਜਾਂਦੀ ਹੈ ਨਾਲੇ ਤੂੰ ਰੇ ਕਿਵੇਂ ਮੇਰੀ ਦੀਦੀ ਵਿਆਹ ਹੈ ਇੱਥੇ ਇੱਥੇ ਆ ਕੰਗੇ ਵੇਚਣੇ ਜੇ ਨੂੰ ਤੂੰ ਤਾਂ ਕਹਿੰਦੀ ਹੁੰਦੀ ਤੀ ਜੀਜਾ ਮੇਰਾ ਕਰਨਲ ਲੱਗਿਆ ਹੋਇਆ ਓਏ ਹੋਏ
ਦਾਦੇ ਨੇ ਝੂਠ ਮਾਰਿਆ ਸੀ। ਕਰਨ ਨਹੀਂ ਲੱਗਿਆ, ਵਿਆਹ ਤੋਂ ਪਹਿਲਾਂ ਇੱਕ ਦੋ ਵਾਰ ਕਰੰਟ ਨਾਲ ਜ਼ਰੂਰ ਲੱਗਿਆ। ਆ ਨਾਲੇ ਤੂੰ ਇਹਨਾਂ ਦੇ ਵੱਡੇ ਨੂੰ ਜਾਣਦੀ ਆ? ਉਸ ਨੂੰ ਅੰਕਲ ਜੀ ਨੂੰ। ਓਏ ਉਹ ਤਾਂ ਅਮਰੀਕੀ ਆ, ਅਮਰੀਕੀ ਜਿਵੇਂ ਪਿੰਡ 'ਚ ਢੱਠੇ ਝੋਟੇ ਨਹੀਂ ਛੱਡੇ ਹੁੰਦੇ ਦਾਗ ਦੇ ਕੇ, ਸਾਰਾ ਦਿਨ ਕਰਦੇ ਫਿਰੀ ਜਾਂਦੇ ਨੇ। ਉਹ ਕੰਮ ਆ ਉਹਦਾ, ਉਹਦਾ ਤਾਂ ਪੱਕਾ ਕਾਰਡ ਬਣਿਆ ਹੋਇਆ, ਠਰਕੀ ਆ ਠਰਕੀ ਸਿਰੇ ਦਾ। ਮੈਂ ਤੈਨੂੰ ਦੱਸਦਾ, ਇੱਥੇ ਨਾ ਪਾਸ ਜੀ, ਇੱਥੋਂ ਭੱਜ ਆ, ਮੇਰੀ ਗੱਲ ਸੁਣ। ਠੀਕ ਹੈ, ਬਾਕੀ ਗੱਲ ਇੰਸਟਾਗ੍ਰਾਮ 'ਤੇ ਕਰਦੇ ਹਾਂ, ਚੰਗਾ? ਝੂਠਾ। ਨਾਲੇ ਕੰਨਿਆ ਮੰਗਲੀਕ ਆ ਉਹ, ਜੇ ਕੱਲ ਨੂੰ ਵਿਆਹ ਹੋ ਗਿਆ ਨਾ, ਇੱਕ ਜਾਣਾ ਮਰੂ ਉਹਨਾਂ ਚੋ। ਪੰਡਿਤ ਜੀ ਫਿਰ ਇਹਦਾ ਹੱਲ ਹੀ ਜੀ, ਤਾਂ ਮੈਨੂੰ ਨੀ ਪਤਾ ਆਪਦਾ ਕੀ ਕਰਾਂ। ਹੈ ਉਹ ਕੁਛ ਨੀ ਯਾਰ, ਫਿਰ ਦੇਖਦੇ ਹਾਂ ਯਾਰ। ਪੰਡਿਤ ਵੀ ਹੱਥ ਕਿਹੜੇ ਕਰ ਗਿਆ ਹੁਣ ਤਾਂ। ਪ੍ਰੀਤ ਬੱਗੋ ਮੰਨ ਜਾ ਰਿਸ਼ਤੇ ਲਈ, ਇੰਨੀ ਜ਼ਿੱਦ ਕਿਉਂ ਕਰਦੀ ਆ? ਨਾਲੇ ਜੇ ਤੂੰ ਇਸ ਘਰ 'ਚ ਆ ਗਈ, ਆਪਾਂ ਦੋਵੇਂ ਐਸ਼ ਕਰਾਂਗੇ, ਨਾਲੇ ਮੇਰਾ ਵੀ ਜੀਅ ਲੱਗਿਆ ਰਹੂ ਤੇਰੇ ਨਾਲ। ਹੁਣ ਤੈਨੂੰ ਮੈਂ ਕੀ ਦੱਸਾਂ ਕਿ ਮੈਂ ਤੈਨੂੰ ਕਿਉਂ ਫੋਰਸ ਕਰ ਰਹੀ ਹਾਂ। ਤੈਨੂੰ ਪਤਾ ਸਾਰੀ ਜ਼ਮੀਨ ਜਾਇਦਾਦ ਦਾ ਮਾਲਕ ਹੈ, ਐਸ਼ ਕਰੇਂਗੀ ਐਸ਼। ਦੀਦੀ ਨੀ ਕੀ ਹੋ ਗਿਆ? ਪਤਾ ਨੀ ਕੀ ਕੰਡਾ ਚੁੱਭ ਗਿਆ। ਕੰਡਾ ਚੁੱਭ ਗਿਆ, ਇੱਥੇ ਤਾਂ ਕੰਡੇ ਵੀ ਨਹੀਂ ਹੈਗੇ। ਨੀ ਐਵੇਂ ਤਾਂ ਨੀ ਕਿਤੇ ਕੁਛ ਲੜਾ ਲਿਆ? ਪਤਾ ਨੀ ਦੀਦੀ, ਉਹ ਉਂਗਲ ਵੀ ਨੀਲੀ ਹੋ ਗਈ, ਮੈਨੂੰ ਘਬਰਾਹਟ ਵੀ ਹੋ ਜਾਂਦੀ ਆ। ਐਵੇਂ ਨਾ ਕਿਤੇ ਗੱਲ ਪੈ ਜੀ, ਹੈ ਵੀ ਬੇਗਾਨਾ ਧਣ ਹੈ, ਅੱਜ ਤਾਂ ਜੱਸਾ ਵੀ ਨੀ ਘਰੇ ਹੈਗਾ। ਤੈਨੂੰ ਕਿਹਨੇ ਕਿਹਾ ਸੀ ਇੱਥੇ ਆਉਣ ਨੂੰ? ਆ ਗੱਲ ਸੁਣਿਓ, ਗੱਲ ਸੁਣਿਓ ਜੀ, ਚਲ ਆ ਬਾਹਰ। ਹਾਏ ਨੀ, ਕੀ ਕਰਵਾ ਲਿਆ ਤੂੰ ਇਹ? ਦੀਦੀ ਬਹੁਤ ਦਰਦ ਹੋ ਜਾਂਦਾ। ਚਲ ਮੈਂ ਜੱਸੇ ਨੂੰ ਫੋਨ ਕਰਦੀ ਹਾਂ, ਜਾ ਕੇ ਟੈਨਸ਼ਨ ਨਾ। ਕੀ ਗੱਲ ਹੋ ਗਈ ਭਾਈ? ਆ ਪਤਾ ਨਹੀਂ ਇਹਨੇ ਕੀ ਲੜਾ ਲਿਆ ਉਂਗਲ ਤੇ। ਤੁਸੀਂ ਬਿਠਾਓ ਭਾਈ ਬੰਜੇ ਤੇਰੇ, ਚਲੋ ਭਾਈ ਚਲ। ਦੀਦੀ ਬਸ ਕਰ ਬੱਗੋ, ਲੈ ਭਾਈ ਤੂੰ ਪਾਣੀ ਦਾ ਘੁੱਟ ਲਿਆ ਕੇ ਦੇ ਫਟਾਫਟ, ਲੈ ਦਿਖਾ ਭਾਈ ਕੀ ਹੋਇਆ। ਤੂੰ ਦੁੱਧ ਚ ਮਾੜੇ ਹਲਦੀ ਹੁਲਦੀ ਘੋਲ ਕੇ ਦੇ। ਚਲ ਆਜਾ ਭਾਈ, ਜੱਸੇ ਨੂੰ ਫੋਨ ਨਾ ਕਰੀ ਹਜੇ, ਠੀਕ ਹੈ? ਲੋੜ ਨੀ ਫੋਨ ਕਰਨੀ, ਉਲਝਿਆ ਫਿਰ ਭੱਜਿਆ ਫਿਰੂਗਾ। ਠੀਕ ਹੈ, ਲੱਭ ਕੇ ਰੱਖ ਭਾਈ ਇੱਥੇ ਨੂੰ। ਚਲ ਭਾਈ ਕਿੱਥੇ? ਹਾਏ ਸੱਪ, ਤੇਰੀ ਭੈਣ ਦੇ ਅੰਦਰ ਆ ਗਿਆ ਮੇਰੇ ਸਾਲੇ ਦਾ ਮੇਲਾ। ਓਏ ਸੱਪ ਅੰਦਰ, ਸੱਪ ਖੜ ਜਾ ਵੀ, ਖੜ ਜਾ ਖੜ ਜਾ, ਕੋਈ ਸੱਪ ਨਹੀਂ ਹੈਗਾ ਅੰਦਰ। ਹੈ ਹਾਂ, ਉਹ ਤਾਂ ਕਹਿੰਦੀ ਸੱਪ ਸੱਪ ਸੱਪ। ਓਏ ਉਹਦੇ ਕੋਈ ਜ਼ਹਿਰੀਲਾ ਸੱਪ ਮੂੰਹ ਮਾਲ ਆ ਗਿਆ ਤੀ, ਫਿਰ ਤੂੰ ਉਹਨੂੰ ਅੰਦਰ ਲੈ ਕੇ ਕੀ ਕਰਦਾ ਤੀ? ਮੈਂ ਤਾਂ ਮੇਰਾ ਸਾਲਾ ਤੇ ਮਣਕਾ ਲਾਇਆ ਤੀ, ਉਹ ਡਰ ਕੇ ਭੱਜ ਗਈ। ਲੱਗਦਾ ਨੇ ਲਾ ਤਾ ਮਣਕਾ, ਫਿਰ ਜਿਹੜੀ ਟਿੱਬ ਗਈ। ਜੀ ਕਿਵੇਂ ਲੱਗਿਆ ਮੇਰੇ ਪਾਠ? ਤੇਰਾ ਦੀ ਨਾ ਨਜ਼ਾਰਾ ਹੈ ਨਾ, ਹਾਂ ਨਾ? ਤੇ ਅਗਲੀ ਵਾਰ ਦੇਖੋ ਭਾਗੂ ਦਾ ਬੱਗੋ ਨਾਲ ਟਾਂਕਾ ਭਿੜਦਾ ਕਿ ਨਹੀਂ। ਠੀਕ ਹੈ, ਤੇ ਉਦੋਂ ਤੱਕ ਤੁਸੀਂ ਆ ਸਾਈਡਾਂ ਤੇ ਦੋ ਡੱਬੇ ਆ ਰਹੇ ਨੇ, ਯਾਨੀ ਕਿ ਫਿਲਮਾਂ ਹੋਰ ਵੀ ਆ ਰਹੀਆਂ ਨੇ, ਤੁਸੀਂ ਵੇਖ ਕੇ ਇੰਜੋਏ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਚੈਨਲ ਵੀ ਸਬਸਕ੍ਰਾਈਬ ਕਰੋ। ਬਾਕੀ ਨੀਚੇ ਆਈਡੀ ਆ ਰਹੀ ਹੈ, ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ ਸਾਡੀ ਆਈਡੀ। ਹਾਂਜੀ, ਆਈਡੀ ਆ ਇੰਦਰ 064। ਤੇ ਅਗਲਾ ਭਾਗ ਅਗਲੇ ਹਫਤੇ। ਓਕੇ ਜੀ।